हाँ जी अतिंद्रपाल सिंह जी, तुहाडी वीडियो मैं सुनी है जिहड़ी तुसीं रिप्लाई कीती है, और काफी सारे ऐसे तुसीं उहदे विच विषय रखे है जिन्हां दा जवाब मैं एक एक करके देंगा, क्योंकि जदों वीडियो ज्यादा लंबी हो जाती फिर लोगों नूं देखण दे विच भी मुश्किल आउंदी है। गल्लां दे उत्ते तुसीं काफी टिप्पणियां कीतियां और दुनिया ने उन्हें सुनिया है, और दुनिया सुन के फैसला ले सकती है भी केड़ी गल दे विच किन्नी कु सच्चाई है ते किन्ना कु झूठ है। तर्क वितर्क होना चाहिदा और हर बंदे नूं अपना विचार रखने का एक हक है, मौलिक अधिकार है। तो आड़े वेचे ते साड़े वेचे फर्क सिर्फ इन्ना ही है कि साड़े प्रभु ने बर्दाश्त करना सिखाया है, और ये चीज जिहड़ी है तुहाडे लोकां दे विच नहीं पाई जांदी। प्रभु यसु मसीह दे खिलाफ तुहाडे जिहे लोक बहुत कुछ गलत बोल जांदे है, लेकिन असी बर्दाश्त करते हैं। उस धर्मी औरत मरियम के खिलाफ जिन्हों बाइबल दे विच यीशु मसीह की माता करके लिखा गया, उस धर्मी औरत के खिलाफ भी तुसी काफी कुछ बोल जाते हो, लेकिन असी बर्दाश्त कर जाने हैं। और इस बर्दाश्त के पिछे की वजह यह है कि असी अपने गुरु और प्रभु के हुक्म के विच खड़े हैं। यूहन्ना की अंजील 8 अध्याय उसकी 31 आयत विच लिखा है, जिहड़ा मेरे हुक्म से खड़ा वह मेरा शागिर्द है, और उस हुक्म नूं पूरा करन दे लई ही जिवें साडे प्रभु ने बर्दाश्त किया, उस तरह असी भी लोगों दियां बहुत ही वो गिरिया हुई ते घटिया गल्लां बर्दाश्त कर जाने हैं, जिन्हों के बाकी कौमां दे लोक शायद बर्दाश्त नहीं कर पाते। ये चलदा रहेगी गलबात अपनी, और अगे जाके तुहाडे सबर नूं भी चेक किया जाएगा ते तुहाडी कौम दे सबर नूं भी। अजे ते तुसी टिप्पणियां करदे हो ना, जिस दिन असी टिप्पणियां करनियां शुरू कीतियां उस दिन फिर तुहाडा चेहरा दिखण वाला होना है, ते उस दिन फिर तुहाडी बर्दाश्त जिहड़ी आ उहदा भी पता लगना है, ते उस दिन किन्नी क उच्ची मत दे मालक हो तुसीं उह भी पता लगना। सो सब तो पहला जिहड़ा पहली तुसीं गल नूं चुक्किया कि मैं मेरे वल्लों तुसीं कहा भी मैं ये मन्निया कि मसीहत दे विच गंदमंद हैगा आ, उहदा जवाब सुन लो। ये साडी हिम्मत आ कि असी सच नूं कबूल करन दी जुरत रखते हैं, और उस जुरत की वजह करके ही वो सच असी मन्निया, क्यों साडे विच सच बोलन की भी जुरत आ, सच सुनन की भी जुरत आ, और सच उते चलना सानू बखूबी आंदा है, और झूठ दे पर्दे फाश करने भी सानू चंगी तरह आंदे है। इस लई असी मन्निया आ कि मसीहत दे विच गांदे आ, और ये असी अज नहीं मन्निया, ये ते पवित्र कलाम दे विच पहला तो ही लिख के दे दिता गया सी कि अंत समय दे विच बहुत ऐसे झूठे फरेबी मकार लोग उठणगे जिहड़े भगती दा भेस धार के मसीहत विच आ के मसीहत दी तलीम नूं खराब करन दी कोशिश करनगे। सो उहनां बारे प्रभु यीशु मसीह जी ने आप भी
ਪਹਿਲੋਂ ਅਗਾਹ ਕੀਤਾ ਸੀ। ਸ਼ਾਗਿਰਦਾਂ ਨੇ ਵੀ ਜਦੋਂ ਸੇਵਾ ਸ਼ੁਰੂ ਕੀਤੀ ਬਾਰ ਬਾਰ ਲਿਖ ਕੇ ਦਿੱਤਾ, ਔਰ ਉਸ ਤੋਂ ਬਾਅਦ ਜਦੋਂ ਦੀ ਸੇਵਾ ਚੱਲ ਰਹੀ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਦੱਸਿਆ ਜਾ ਰਿਹਾ ਆ ਕਿ ਇਹਨਾਂ ਲੋਕਾਂ ਤੋਂ ਸਾਫ ਧਿਆਨ ਰਹਿਣ ਦੀ ਜ਼ਰੂਰਤ ਆ ਜਿਹੜੇ ਮਸੀਹਤ ਦੇ ਵਿੱਚ ਇਹੋ ਜਿਹੇ ਗਲਤ ਕੰਮਾਂ ਨੂੰ ਲੈ ਕੇ ਆਉਣਗੇ ਜਿਹਦੇ ਕਾਰਨ ਮਸੀਹਤ ਦੀ ਬਦਨਾਮੀ ਹੋਵੇਗੀ। ਔਰ ਮੈਂ ਉਹਨੂੰ ਆਨਲਾਈਨ ਕਬੂਲ ਕੀਤਾ ਆ ਕਿ ਮਸੀਹਤ ਦੇ ਵਿੱਚ ਗੰਦ ਹੈਗਾ ਆ, ਆ ਵੜਿਆ ਆ, ਕੋਈ ਸ਼ੱਕ ਨਹੀਂ ਆ। ਲੇਕਿਨ ਤੁਹਾਡੇ ਵਿੱਚ ਇਹ ਹਿੰਮਤ ਹੈ ਨਹੀਂ ਗੀ ਕਿ ਤੁਸੀਂ ਵੀ ਕਬੂਲ ਕਰੋ ਕਿ ਤੁਹਾਡੇ ਵਿੱਚ ਕਿੰਨਾ ਗੰਦ ਆ। ਔਰ ਇਹ ਗੰਦ ਸਾਡੇ ਵਿੱਚ ਹੀ ਨਹੀਂ, ਇਹ ਗੰਦ ਹਿੰਦੂਆਂ ਦੇ ਵਿੱਚ ਵੀ ਉਨਾ ਹੀ ਭਰਿਆ ਹੋਇਆ, ਇਹ ਗੰਦ ਸਰਦਾਰਾਂ ਦੇ ਵਿੱਚ ਵੀ ਉਨਾ ਹੀ ਭਰਿਆ ਹੋਇਆ, ਇਹ ਗੰਦ ਮੁਸਲਮਾਨਾਂ ਦੇ ਵਿੱਚ ਵੀ ਉਨਾ ਹੀ ਭਰਿਆ ਹੋਇਆ, ਇਹ ਗੰਦ ਸਾਰੀਆਂ ਕੌਮਾਂ, ਸਾਰੇ ਮਜ਼ਹਬ, ਸਾਰੇ ਧਰਮ, ਸਾਰੀਆਂ ਜਾਤੀਆਂ ਦੇ ਵਿੱਚ ਹੀ ਵੜਿਆ ਹੋਇਆ ਹੈ। ਉਹ ਵੱਖਰੀ ਗੱਲ ਆ, ਅਸੀਂ ਇਹਨੂੰ ਮੰਨਿਆ ਔਰ ਇੰਤਜ਼ਾਰ ਕਰਾਂਗੇ ਜਿੱਦਣ ਤੁਸੀਂ ਵੀ ਮੰਨੋਗੇ ਕਿ ਸਿੱਖੀ ਦੇ ਵਿੱਚ ਵੀ ਬਹੁਤ ਜ਼ਿਆਦਾ ਗੰਦ ਆ, ਔਰ ਉਸ ਦਿਨ ਦੀ ਅਸੀਂ ਇੰਤਜ਼ਾਰ ਵੀ ਕਰਾਂਗੇ। ਜੇ ਸੱਚੇ ਹੋ ਤੇ ਫਿਰ ਮੰਨਿਓ ਕਿ ਤੁਹਾਡੇ ਵਿੱਚ ਵੀ ਬਹੁਤ ਹੀ ਜ਼ਿਆਦਾ ਗੰਦ ਆ। ਉਸ ਗੰਦ ਨੂੰ ਅਸੀਂ ਥੋੜਾ ਥੋੜਾ ਕਰਕੇ ਲਿਆਉਂਦੇ ਜਾਵਾਂਗੇ ਔਰ ਉਹਦੇ ਬਾਰੇ ਦੱਸਦੇ ਜਾਵਾਂਗੇ, ਔਰ ਉਹਨਾਂ ਵਿੱਚੋਂ ਕੁਛ ਵੀਡੀਓ ਕਲਿੱਪ ਇਹਦੇ ਨਾਲ ਮੈਂ ਐਡ ਕਰ ਰਿਹਾ ਆ ਜਿਹਦੇ ਵਿੱਚ ਥੋੜਾ ਥੋੜਾ ਕਰਕੇ ਤੁਹਾਡੀ ਕੌਮ ਦੇ ਵਿਚਲਾ ਜਿਹੜਾ ਗੰਦ ਆ ਉਹਨੂੰ ਤੁਹਾਡੇ ਸਾਹਮਣੇ ਵੀ ਲਿਆਵਾਂਗੇ, ਤੁਹਾਡੇ ਹੀ ਚੈਨਲ ਦੇ ਮਾਧਿਅਮ ਦੇ ਨਾਲ ਵੀ ਲਿਆਵਾਂਗੇ ਔਰ ਇਸ ਯੂਟਿਊਬ ਦੇ ਰਾਹੀਂ ਵੀ ਉਸ ਗੰਦ ਨੂੰ ਲਿਆਵਾਂਗੇ ਔਰ ਫਿਰ ਤੁਹਾਡੇ ਕੋਲ ਪੁੱਛਾਂਗੇ ਕਿ ਦੂਸਰੇ ਨੂੰ ਬੁਰਾ ਕਹਿਣਾ, ਦੂਸਰੇ ਦੀ ਆਸਥਾ ਉੱਤੇ ਉਂਗਲੀ ਰੱਖਣੀ, ਦੂਸਰਿਆਂ ਦੇ ਪ੍ਰਭੂ ਦੇ ਬਾਰੇ ਗਲਤ ਲਫ਼ਜ਼ਾਂ ਦਾ ਇਸਤੇਮਾਲ ਕਰਨਾ ਔਰ ਬੇਤੁਕੀਆਂ ਗੱਲਾਂ ਨੂੰ ਚੁੱਕ ਕੇ ਉਹ ਇਤਿਹਾਸਿਕ ਗੱਲਾਂ ਜਿਹਨਾਂ ਨੂੰ ਮੂਰਖਾਂ ਨੇ ਲਿਖਿਆ ਉਹਨਾਂ ਨੂੰ ਮੰਨ ਕੇ ਔਰ ਸੱਚਾਈ ਤੋਂ ਪਰੇ ਹੋ ਕੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹ ਸਾਰੀਆਂ ਇੱਕ ਇੱਕ ਗੱਲਾਂ ਦਾ ਪੂਰਾ ਪੂਰਾ ਵਧੀਆ ਢੰਗ ਦੇ ਨਾਲ ਤੁਹਾਨੂੰ ਜਵਾਬ ਦੇਵਾਂਗੇ। ਇਹ ਕੋਈ ਅਸੀਂ ਠੇਕਾ ਨਹੀਂ ਲਿਆ ਹੋਇਆ ਕਿ ਤੁਸੀਂ ਸਵਾਲ ਕਰੋ ਤੇ ਅਸੀਂ ਜਵਾਬ ਦਈਏ। ਅਸੀਂ ਕੋਈ ਤੁਹਾਡੇ ਖਰੀਦੇ ਹੋਏ ਨਹੀਂ ਆ, ਅਸੀਂ ਕੋਈ ਤੁਹਾਡੇ ਗੁਲਾਮ ਨਹੀਂ ਆ, ਔਰ ਕੋਈ ਐਸੀ ਵਿਵਸਥਾ ਵੀ ਨਹੀਂ ਆ ਕਿ ਇਹ ਜ਼ਰੂਰੀ ਹੋਵੇ ਕਿ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦਈਏ। ਹਾਂ, ਜਵਾਬ ਦੇਵਾਂਗੇ। ਪਹਿਲਾਂ ਆਪਣੀ ਕੌਮ ਕੋ ਇੱਕ ਐਫੀਡੇਵਿਟ ਲੈ ਕੇ ਦੇ ਦਿਓ ਕਿ ਸਵਾਲ ਅਸੀਂ ਵੀ ਕਰਾਂਗੇ, ਤੇ ਜੇ ਤੁਹਾਡੇ ਚ ਜ਼ਰੂਰਤ ਆ ਸਵਾਲਾਂ ਨੂੰ ਬਰਦਾਸ਼ਤ ਕਰਨ ਦੀ ਤੇ ਫਿਰ ਸਵਾਲਾਂ ਤੇ ਸਵਾਲ ਕਰਿਓ ਤੇ ਬਦਲੇ ਵਿੱਚ ਸਵਾਲ ਅਸੀਂ ਵੀ ਕਰਾਂਗੇ, ਤੇ ਫਿਰ ਸਬਰ ਰੱਖਿਓ, ਫਿਰ ਉੱਚੀ ਮਤ ਦਾ ਸਬੂਤ ਦਈਓ, ਫਿਰ ਦੱਸਿਓ ਕਿ ਗੁਰੂ ਦੇ ਸਿੱਖ ਹੋ ਤੁਸੀਂ ਤੇ ਜੈਸਾ ਗੁਰੂਆਂ ਨੇ ਸਿੱਖਿਆ ਦਿੱਤੀ ਸੀ, ਜੈਸਾ ਗੁਰੂਆਂ ਦੇ ਵਿੱਚ ਬਰਦਾਸ਼ਤ ਸੀ ਤੁਹਾਡੇ ਵਿੱਚ ਵੀ ਹੈਗੀ ਹੈ। ਸੋ ਇਸ ਤੋਂ ਪਹਿਲਾਂ ਕਿ ਗੱਲਾਂ ਨੂੰ ਅੱਗੇ ਵਧਾਈਏ, ਮੈਂ ਤੁਹਾਡੇ ਗੰਦ ਨੂੰ ਪੇਸ਼ ਕਰਨ ਜਾ ਰਿਹਾ, ਤੁਹਾਡੇ ਵਿਚਲੇ ਗੰਦ ਨੂੰ ਪੇਸ਼ ਕਰਨ ਜਾ ਰਿਹਾ, ਤੁਹਾਡੇ ਉਹਨਾਂ ਲੋਕਾਂ ਦੇ ਗੰਦ ਨੂੰ ਪੇਸ਼ ਕਰਨ ਜਾ ਰਿਹਾ ਆ ਜਿਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਆ, ਲੇਕਿਨ ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਰੱਖੀ ਜਾਂਦੀ ਜਾਂ ਕੀਤੀ ਜਾਂਦੀ ਆ, ਜਿਹਨਾਂ ਨੂੰ ਇਹ ਵੀ ਲਿਹਾਜ ਨੀਗਾ ਔਰ ਜਿਹਨਾਂ ਨੂੰ ਇਹ ਭੁੱਲ ਗਿਆ ਆ ਕਿ ਗੁਰੂ ਨੇ ਇਹ ਬਾਣਾ ਤਾਣਾ ਜਿਹੜਾ ਸੀਗਾ ਸਾਰਾ ਇੱਕ ਫੌਜ ਤਿਆਰੀ ਲਈ ਕੀਤੀ ਸੀ ਨਾ, ਇਹ ਧੀਆਂ ਭੈਣਾਂ ਮਜਰੂਨਾਂ ਦੀ
राखी दे लई उन्हां दी इज्जत बचाउण दे लई कीती सी, उन्हां दी इज्जत उछालण दे लई नहीं। ते लो पहला वेखो अपने विचला गंद, ते हुण जे जुरत होई ते इस गंद नूं कबूल करियो जिवें असीं जुरत करके कबूल कीता है। आ पहला वेख लो थोड़ा थोड़ा करके, ज्यादा नहीं, इक्को वारी नहीं गंद तुहानूं दिखाउणा, थोड़ा थोड़ा करके तुहानूं गंद दिखावांगे और इसे तरह छोटे छोटे क्लिप फिर तुहाडे तक पहुंचावांगे और फिर तुहाडे वल्लों सफाई भी चाहवांगे। ते लो आओ देखदे आ कि सिखी दे विच किन्ना गंद आ और उस गंद नूं बर्दाश्त करन दे लई तुहाडे च किन्नी हिम्मत आ, और उस गंद नूं मेरी तरह जिवें मैं कबूल कीता तुहाडे विच किन्नी हिम्मत आ कि तुसीं उहनूं कबूल कर दिओ। आ लो वेखो अपने गंद नूं। बाबा जी ਤੁਹਾਡੇ ਦੇ ਕੱਲ ਇਲਜ਼ਾਮ ਲੱਗਾ ਵੀ ਤੁਸੀਂ ਬਗਾਨੀ ਜਾਨੀ ਲਾ ਕੇ ਉਹਦੇ ਨਾਲ ਕੁਕਰਮ ਕੀਤਾ, ਇਹ ਗੱਲ ਤੁਸੀਂ ਮੰਨ ਰਹੇ? ਜੀ ਹਾਂਜੀ, ਇਹ ਗੱਲ ਸੱਚ ਆ, ਬਿਲਕੁਲ ਸੱਚ ਆ। ਇਹ ਤੁਸੀਂ ਗ੍ਰੰਥੀ ਹੋ ਕੇ ਨਾ ਤੁਸੀਂ ਇਹ ਕੰਮ ਨਹੀਂ ਸੀ ਕਰਨਾ। ਹਾਂਜੀ, ਗਲਤੀ ਆ ਜੀ, ਬਹੁਤ ਤੁਹਾਡੀ ਇਹ ਵੱਡੀ ਗਲਤੀ ਆ। ਹਾਂਜੀ, ਫਿਰ ਤੁਸੀਂ ਆਨੰਦ ਕਾਰਜ ਕਰਨਾ ਸੀ। ਹਾਂਜੀ, ਤੇ ਇਹ ਤੁਹਾਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਵੀ ਤੁਸੀਂ ਇਸ਼ਨਾਨ ਪਾਣੀ ਵੀ ਕੀਤਾ ਕਿ ਨਹੀਂ ਕੀਤਾ? ਹਾਂਜੀ, ਨਹੀਂ ਕੀਤਾ। ਨਹੀਂ ਕੀਤਾ, ਬਹੁਤ ਮਾੜੀ ਗੱਲ ਤੁਹਾਡੇ ਵੱਲ। ਇਹ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ, ਤੇ ਅਸੀਂ ਤੁਹਾਨੂੰ ਰੱਖਿਆ ਸੀ ਭਾਵੇਂ ਚੌਂ ਜਾਣਿਆਂ ਨੇ, ਤੇ ਸਾਨੂੰ ਆਸ ਨਹੀਂ ਸੀ ਵੀ ਐਡੀ ਵੱਡੀ ਤੁਸੀਂ ਗਲਤੀ ਕਰਕੇ ਤੇ ਨਾਲ ਸਾਨੂੰ ਵੀ ਸੰਗਤ ਤੋਂ ਛਿੱਤਰ ਪਵਾਓ। ਬਾਬਾ ਜੀ ਬੇਨਤੀ ਆ, ਤੇ ਤੁਸੀਂ ਇਸ ਗੱਲ ਨੂੰ ਹੁਣ ਸਵੀਕਾਰ ਕਰਦੇ ਜੇ ਨਾ ਵੀ ਮੇਰੇ ਕੋਲ ਗਲਤ ਕੰਮ ਹੋਇਆ? ਬਿਲਕੁਲ ਜੀ, ਬਿਲਕੁਲ ਗਲਤ ਕੰਮ ਹੋਇਆ ਜੀ। ਮੈਂ ਚਾਹੀਦੀ ਸਾਰੇ ਨਗਰ ਤੋਂ, ਪ੍ਰਬੰਧਕਾਂ ਤੋਂ, ਸਾਰਿਆਂ ਤੋਂ, ਕਮੇਟੀ ਵਾਲਿਆਂ ਤੋਂ, ਸਾਰਿਆਂ ਤੋਂ ਮਾਫ਼ੀ ਚਾਹੁੰਦਾ ਵੀ ਮੇਰੇ ਕੋਲ ਕੱਲ੍ਹ ਗਲਤੀ ਹੋ ਗਈ ਹੈ। ਅੱਗੇ ਜੋ ਤੁਸੀਂ ਕਰਨਾ ਉਹਦੀ ਕਾਰਵਾਈ, ਆਪ ਜੀ ਨੂੰ ਪਤਾ ਵੀ ਮੈਂ ਤੁਹਾਡੇ ਕੋਲ ਛੁੱਟੀ ਮੰਗਣਾ, ਆਪ ਜੀ ਨੇ ਛੁੱਟੀ ਵਾਸਤੇ ਮੈਨੂੰ ਹੁਕਮ ਕੀਤਾ ਹੋਇਆ। ਜੇ ਦਾਣੇ ਮਿਲਦੇ ਆ ਤਾਂ ਠੀਕ ਹੈ, ਜੇ ਨਹੀਂ ਮਿਲਦੇ ਤਾਂ ਤੁਹਾਡੀ। ਬਾਬਾ ਜੀ ਜਿਹੜੀ ਦਾਣਿਆਂ ਦੀ ਗੱਲ ਆ, ਹਾਂਜੀ ਰਾਜਿੰਦਰਪਾਲ ਜੀ, ਆ ਮੈਂ ਤੁਹਾਡੇ ਵਿਚਲਾ ਜਿਹੜਾ ਗੰਦ ਆ ਨਾ, ਇਹਨੂੰ ਗੰਦ ਨਹੀਂ ਕਹਾਂਗੇ, ਮਹਾ ਗੰਦ, ਤੇ ਇਹ ਥੋੜਾ ਜਿਹਾ ਮੈਂ ਤੁਹਾਨੂੰ ਸੈਂਪਲ ਜਿਹਾ ਦਿੱਤਾ ਹੈ, ਤੇ ਥੋੜਾ ਥੋੜਾ ਕਰਕੇ ਹਰ ਵੀਡੀਓ ਦੇ ਨਾਲ ਤੁਹਾਡਾ ਇਹ ਗੰਦ ਜਿਹੜਾ ਨਾ ਓਨੀ ਦੇਰ ਤੱਕ ਤੁਹਾਨੂੰ ਵਿਖਾਉਂਦਾ ਰਹਾਂਗਾ ਜਦੋਂ ਤੱਕ ਤੁਸੀਂ ਵੀ ਮੇਰੇ ਵਾਂਗੂ ਨਹੀਂ ਮੰਨਦੇ ਕਿ ਗੰਦ ਹੈਗਾ ਆ। ਠੀਕ ਹੈ ਜੀ, ਤੇ ਚਲੋ ਰੱਬ ਤੁਹਾਨੂੰ ਬੜੀ ਬੜੀ ਬਰਕਤ ਦੇਵੇ ਤੇ ਨਾਲ ਇਹ ਬੁੱਧ ਵੀ ਦੇਵੇ ਕਿ ਤੁਸੀਂ ਉਹ ਗੱਲ ਕਰ ਸਕੋ ਜਿਹੜੀ ਤੁਹਾਡੇ ਚਿਹਰੇ ਦੇ ਹਿਸਾਬ ਦੇ ਨਾਲ ਤੁਹਾਨੂੰ ਸ਼ੋਭਾ ਦਿੰਦੀ ਹੈ, ਕਿਉਂਕਿ ਬਾਹਰੀ ਰੂਪ ਦੇ ਹਿਸਾਬ ਦੇ ਨਾਲ ਤੇ ਬਹੁਤ ਹੀ ਇੱਕ ਨੇਕ ਸਿੱਖ ਲੱਗਦੇ ਹੋ, ਪਰ ਇਹ ਉਦੋਂ ਤੱਕ ਨਜ਼ਰ ਆਉਂਦਾ ਜਦੋਂ ਤੱਕ ਤੁਸੀਂ ਬੋਲਦੇ ਨਹੀਂ ਆ। ਜਦੋਂ ਬੋਲਦੇ ਹੋ ਤੇ ਫਿਰ ਮੈਂ ਤੁਹਾਨੂੰ ਸਿੱਖ ਨਹੀਂ ਕਹਿ ਸਕਦਾ, ਲੋਕੀ ਕਹਿਣਗੇ, ਕਹਿਣ ਮੈਨੂੰ ਨਹੀਂ ਮਤਲਬ ਉਹਦੇ ਨਾਲ, ਮੈਂ ਤੁਹਾਨੂੰ ਸਿੱਖ ਨਹੀਂ ਕਹਾਂਗਾ, ਤੁਸੀਂ ਸਿੱਖ ਨਹੀਂ ਹੋ, ਕਿਉਂਕਿ ਤੁਹਾਡੇ ਵਿੱਚ ਗੁਰੂ ਦੇ ਸਿੱਖ ਵਾਲੀ ਕੋਈ ਗੱਲ ਮੈਨੂੰ ਨਜ਼ਰ ਨਹੀਂ ਆਈ। ਸੋ ਜਿਵੇਂ ਤੁਸੀਂ ਮੈਨੂੰ ਕਹਿੰਦੇ ਸੀ ਵੀ ਮੈਂ ਮਸੀਹ ਨਹੀਂ ਕਹਾਂਗਾ, ਤੇ ਇਸ ਸ਼ਬਦ ਦਾ ਮੈਂ ਅਗਲੀ ਵੀਡੀਓ ਜਵਾਬ ਦੇਵਾਂਗਾ ਕਿ ਅਸੀਂ ਮਸੀਹ ਕਹਾਉਂਦੇ ਵੀ ਨਹੀਂ ਆ, ਮਸੀਹ ਇੱਕੋ ਹੀ ਸੀਗਾ ਜਿਹੜਾ ਇਸ ਸੰਸਾਰ ਦੇ ਵਿੱਚ ਸਾਰਿਆਂ ਦੇ ਵਾਸਤੇ ਆਇਆ ਸੀ, ਔਰ ਅਸੀਂ ਉਸ ਮਸੀਹ ਦੀ ਪੈਰ ਦੀ ਧੂੜ ਦੇ ਬਰਾਬਰ ਵੀ ਨਹੀਂ ਆ, ਔਰ ਨਾ ਅਸੀਂ ਉਹਦਾ ਬਰਾਬਰੀ ਕਰ ਹੀ ਸਕਦੇ ਹਾਂ। ਸੋ ਅਗਲੀ ਵੀਡੀਓ ਵਿੱਚ ਇਸੇ ਤਰ੍ਹਾਂ ਵਿਚਾਰ ਸਾਂਝੇ ਕਰਦੇ ਰਹਾਂਗੇ ਜਦੋਂ ਤੱਕ ਤੁਸੀਂ ਬਰਦਾਸ਼ਤ ਕਰ ਸਕੋ, ਓਨੀ ਦੇਰ ਤੱਕ ਤੁਹਾਨੂੰ ਰਿਪਲਾਈ ਕਰਦੇ ਰਹਾਂਗੇ।